ਤਾਂ ਸਰਕਾਰ ਵੱਲੋਂ ਸੁਗਾਤ ਜ਼ਰੂਰ ਦਿੱਤੀ ਗਈ ਹੈ ਲੇਕਿਨ ਵਿਰੋਧੀਆਂ ਦੁਆਰਾ ਵੀ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਕੀਤੇ ਜਾ ਰਹੇ ਨੇ ਲੇਕਿਨ ਦੱਸੀਏ ਕਿ ਦੂਸਰੇ ਪਾਸੇ ਆਮ ਲੋਕਾਂ ਨੂੰ ਇਹਨਾਂ ਮੁਹੱਲਾ ਕਲੀਨਿਕਾਂ ਦੇ ਨਾਲ ਸੁੱਖ ਸਹੂਲਤ ਤੇ ਦਾਅਵੇ ਜ਼ਰੂਰ ਕਰ ਰਹੀ ਹੈ ਸੱਤਾਧਾਰੀ ਯਾਨੀ ਕਿ ਸੂਬਾ ਸਰਕਾਰ ਸੋ ਲਾਈਵ ਤਸਵੀਰਾਂ ਜ਼ਰੂਰ ਦੇਖਣ ਦੀ ਕੋਸ਼ਿਸ਼ ਕਰਾਂਗੇ ਗਰਾਊਂਡ ਜ਼ੀਰੋ ਤੋਂ ਸਾਡੇ ਨਾਲ ਵੱਖ-ਵੱਖ ਰਿਪੋਰਟਰ ਸਾਡੇ ਸਹਿਯੋਗੀ ਇਸ ਵਕਤ ਲਾਈਵ ਮੌਜੂਦ ਨੇ ਮੋਹਾਲੀ ਤੋਂ ਸਾਡੇ ਸਹਿਯੋਗੀ ਅਨਮੋਲ ਸਿੰਘ ਗੁਲਾਟੀ ਤੇ ਪਰਤ ਸ਼ਰਮਾ ਲੁਧਿਆਣਾ ਤੋਂ ਸਾਡੇ ਨਾਲ ਲਾਈਵ ਮੌਜੂਦ ਨੇ ਤੇ ਬਿਮਲ ਸਾਡੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਲਾਈਵ ਮੌਜੂਦ ਨੇ ਸੋ ਖਾਸ ਤੌਰ ਤੇ ਸਭ ਤੋਂ ਪਹਿਲਾਂ ਅਨਮੋਲ ਸਿੰਘ ਗੁਲਾਟੀ ਦਾ ਰੁਖ ਕਰਾਂਗੇ ਅਨਮੋਲ ਕੀ ਗਰਾਊਂਡ ਤੋਂ ਤਸਵੀਰਾਂ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਖਾਸ ਤੌਰ ਤੇ ਇਸ ਵਕਤ ਕੋਈ ਮਰੀਜ਼ ਆ ਰਿਹਾ ਜਾਂ ਫਿਰ ਕੋਈ ਇਲਾਜ ਕਰਵਾਉਣ ਦੇ ਲਈ ਕੋਈ ਚੈੱਕਅਪ ਕਰਵਾਉਣ ਦੇ ਲਈ ਮੁਹੱਲਾ ਕਲੀਨਿਕਾਂ ਦੇ ਵਿੱਚ ਪਹੁੰਚ ਰਿਹਾ जी बिल्कुल क्योंकि देखो गुरप्रीत क्योंकि 8 बजे का समा सीगा भी 8 बजे मोहल्ला क्लीनिक जिहड़े की हैं वो खोले जाएंगे तो मोहाली के एक मोहल्ला क्लीनिक दे विच इस वक्त असी मौजूद हाँ जिथे कि तुसी वेख सकते हो कि जिहड़े पेशेंट्स ने वो भी लगातार आ रहे हैं रजिस्ट्रेशन जिहड़ी की है पेशेंट्स की करवाई जा रही है उन्होंने वालों अपनी प्रॉब्लम्स जिहड़ी की इत्थे दस के अपनी समस्या दस के अंदर चैकअप कराया जाता मैम अज सवेर तो हजे तक इत्थे किन्ने क पेशेंट्स तुहाडे कोल आ चुके हैं अजे तक हाँ जी साढ़े को अज 10-15 तक पेशेंट आ चुके हैं हूँ तक तो बाकी 4-5 ये भी बैठे ये भी अजय रजिस्ट्रेशन होगी इन्हों की तो उस तो बाद डॉक्टर साहब को जाएंगे तो वो जो भी डायग्नोस करेंगे फिर फार्मासिस्ट इन्होंने उसके अकॉर्डिंग मेडिसिन देंगे तो बिल्कुल रिस्पोंस की गल की जाए तो 10-15 जिहड़े पेशेंट्स ने मोहल्ला क्लीनिक दे विच पहुँच चुके हैं अपना इलाज कराने के लिए दूजे पासे तुसी वेख सकते हो तस्वीरों के डॉक्टर जिहड़े की हैं वो भी इस वक्त चैकअप करते नज़र आ रहे अपने पेशेंट्स नूं मिल रहे हैं तो अपने पेशेंट्स नाल गलबात भी कर रहे हैं चैकअप की तरह प्रॉब्लम जिहड़ी की है वो डायग्नोस करन दी कोशिश भी की जा रही है तुसी वेख सकते हो इस वक्त जिहड़े एक पेशेंट जिहड़े की हैं वो बैठे हुए हैं हालांकि देखो पंजाब सरकार वालों एक उपराला किया गया जिसके उपर जरूर विरोधियों वालों भी सवाल खड़े जरूर किए गए लेकिन जेकर तस्वीर की गल करिए इस नज़र आ रहा है कि लोगों के लिए फायदेमंद कि ना कि मोहल्ला क्लीनिक जरूर नज़र आ रहे हैं क्योंकि लोग इस सुविधा के लिए जोड़े कि अस्पतालों के पहुँच भी रहे हैं मैम किस किस तरह के सवेर तो पेशेंट्स जोड़े कि कि समस्यावान लैके आ चुके थोड़े को हर तरह के पेशेंट्स ही आ रहे हैं शुगर ब्लड प्रेशर डायरिया वॉमिटिंग सब तरह के पेशेंट्स ही आ रहे हैं बाबा जी जी मोहल्ला क्लीनिक खोले गए पंजाब सरकार वालों की लगता है तुहानू कि सच्ची लोगों के लिए लाहेमंद है इन्ना लाहेमंद है क्योंकि मैं तुहानू शब्द दस नहीं सकता जिन्ना कि इस क्लीनिक का या महल का फायदा सारे लोगों को जिवें असीं 5 फेस रहने हैगे आ तो ये देख के तो बड़ा मन खुश होया कि मान साहब ने ऐसा ही सानू समाज खोल के क्लीनिक दिते ने बहुत सानू मतलब तो बिल्कुल बहुत फायदा इस और आस्ते आस्ते जिवें लोगों को पता लगेगा आने होर भी लेकिन ये मान साहब की जिहड़ी उन्हां दा स्कीम या प्रोग्राम से उहदे मुताबिक ते जिहड़े लोग ने देखो गुरप्रीत वो भी काफ़ी खुश नज़र आ रहे हैं लोगों वालों कहा जा रहा है कि बहुत वधिया उपराला जिहड़ा की है वो सरकार वालों किया गया ठीक है अनमोल तुहाडे कोल मुड़ तो आवांगे साडे कोल परत शर्मा लुधियाणा तो साडा लाइव मौजूद ने परत लुधियाणा दी तस्वीर देखना चाहवांगे उत्थों दे मोहल्ला क्लीनिक दे विच किहो जिहा हलचल आ जां फिर लोग आ रहे ने उत्थे चैकअप करवाउण ਸਰਕਾਰ ਵੱਲੋਂ 75 ਮੁਹੱਲਾ ਕਲੀਨਿਕ ਖੋਲ੍ਹ ਦਿੱਤਾ ਗਿਆ ਨੇ ਤੇ ਜੇ ਗੱਲ ਕਰੀਏ ਲੁਧਿਆਣਾ ਦੀ ਤਾਂ ਅਸੀਂ ਲੁਧਿਆਣਾ ਦੇ ਉਸ ਮੁਹੱਲਾ ਕਲੀਨਿਕ ਵਿਖੇ ਨੇ ਜਿੱਥੇ ਬੀਤੇ ਦਿਨ ਖੁਦ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਆਏ ਸੀਗੇ ਤੇ ਉਹਨਾਂ ਨੇ ਆਪਣਾ ਇੱਥੇ ਬਲੱਡ ਪ੍ਰੈਸ਼ਰ ਵੀ ਚੈੱਕ ਕਰਵਾਇਆ ਤਾਂ ਤਸਵੀਰਾਂ ਵਿਖਾ ਰਹੇ ਆ ਕਿ ਜਿਹੜਾ ਮੁਹੱਲਾ ਕਲੀਨਿਕ ਹੈਗਾ ਵਾ ਚਾਂਦ ਸਿਨੇਮਾ ਦੇ ਕੋਲ ਹੈਗਾ ਤੇ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਇੱਥੇ ਸਲੋਗਨ ਵੀ ਦਿੱਤਾ ਵਾ ਸਿਹਤਮੰਦ ਪੰਜਾਬ ਤੇ ਕੱਲ ਵੀ ਜਿਹੜਾ ਵੱਡੀ ਤਦਾਦ ਤੇ ਜਿਹੜਾ ਇਸ ਮੁਹੱਲਾ ਕਲੀਨਿਕ ਵੀ ਜਿਹੜਾ ਆਪਣੇ ਲੋਕ ਜਿਹੜੇ ਸੀਗੇ ਆਪਣਾ ਇਲਾਜ ਕਰਵਾਉਣ ਆਏ ਸੀਗੇ ਤੇ 8 ਵਜੇ ਜਿਹੜਾ ਮੁਹੱਲਾ ਕਲੀਨਿਕ ਖੁੱਲ ਜਾਂ ਤੁਹਾਨੂੰ ਤਸਵੀਰਾਂ ਵਿਖਾਉਣ ਦੇ ਅੰਦਰ ਦੀਆਂ ਵੀ ਕਿ ਜਿਹੜੇ ਮਰੀਜ਼ ਆ ਉਹ ਇੱਥੇ ਜਿਹੜੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਤੁਹਾਨੂੰ ਤਸਵੀਰਾਂ ਵਿਖਾ ਰਹੇ ਕਿ ਮਰੀਜ਼ ਜਿਹੜਾ ਵੱਡੀ ਤਦਾਦ ਤੇ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਕਿਉਂਕਿ 8 ਵਜੇ ਦਾ ਟਾਈਮ ਸੀਗਾ ਖੁੱਲਣ ਦਾ ਦੂਜੇ ਪਾਸੇ ਗੱਲ ਕਰੀਏ ਤਾਂ ਰਿਸੈਪਸ਼ਨਿਸਟ ਵੀ ਇੱਥੇ ਹੈਗੇ ਨੇ ਉਹ ਵੀ ਪਹੁੰਚ ਚੁੱਕੇ ਤੇ ਫਾਰਮਾਸਿਸਟ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਡਾਕਟਰ ਵੀ ਇੱਥੇ ਪਹੁੰਚ ਚੁੱਕੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਲੈਂਦੇ ਆ ਮੈਮ ਬੀਤੇ ਦਿਨ ਮੈਂ ਕਿੰਨੇ ਇੱਥੇ ਮਰੀਜ਼ ਨੇ ਇਲਾਜ ਕਰਵਾਇਆ ਸੀ ਕੱਲ 54 ਪੇਸ਼ੈਂਟ ਸੀਗੇ ਹਾਂਜੀ ਅੱਜ ਦੀ ਮੈਂ ਗੱਲ ਕਰੀ 9 ਵਜੇ ਲਈ ਕਿੰਨੇ ਮਰੀਜ਼ ਆ 27 ਆ ਚੁੱਕੇ ਨੇ 7 ਆ ਚੁੱਕੇ 27 ਪੇਸ਼ੈਂਟ ਆ ਚੁੱਕੇ ਨੇ ਬਿਲਕੁਲ ਜੇ ਗੱਲ ਕਰੀ ਤੇ ਕੱਲ ਜਿਹੜੇ 54 ਤੋਂ ਬਾਅਦ ਇੱਥੇ ਮਰੀਜ਼ ਆ ਚੁੱਕੇ ਸੀ ਤੇ ਅੱਜ ਜਿਹੜਾ 1 ਘੰਟਾ ਹੀ ਹੋਇਆ ਖੁੱਲੇ ਤੇ 27 ਮਰੀਜ਼ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਗੱਲਬਾਤ ਫਾਰਮਾਸਿਸਟ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ
सर जी कल जिहड़ा 54 लोगों ने अपना इत्थे इलाज करवाया सीगा जी, दवाइयां दी गल करिए, सारियां दवाइयां तुहाडे वल्लों ही मुहैया कराई गई सी मुफ्त? हाँ जी हाँ जी, सारिया फ्री ऑफ कॉस्ट इत्थों ही दित्तियां गईयां सी ते मोस्टली सारे पेशेंट सैटिस्फाई होके गए प्रॉपरली। जो लैब दे रिप्रेजेंटेटिव सी ओह इत्थे ही सीगे, प्राइवेट होम मिनिस्टर उहनां दे, ओह इत्थे उहनां ने सैंपल कलेक्ट कीते आ, दैन लैब च गए सारे। जी गल करिए की लगदा किस तरह दे ज्यादातर मरीज किस तरह दे इत्थे आ रहे ने? देखो हजे तो डॉक्टर साहब थोड़ा इस बारे दस पाएंगे, बाकी मेडिसिन अकॉर्डिंग ठीक है, इतने डायबिटिक पेशेंट आ रहे हैं, कुछ पेशेंट है जो इंफेक्शन वगैरह ठीक है, पर मुड़ तो ਤੁਹਾਡੇ ਕੋਲ ਜ਼ਰੂਰ ਆਉਂਦੀ ਆ ਕਿ ਸਾਡੇ ਨਾਲ ਬਿਮਲ ਸਾਡੇ ਸਹਿਯੋਗੀ ਆਨੰਦਪੁਰ ਸਾਹਿਬ ਤੋਂ ਵੀ ਸਾਡੇ ਨਾਲ ਲਾਈਵ ਮੌਜੂਦ ਨੇ। ਬਿਮਲ, ਆਨੰਦਪੁਰ ਸਾਹਿਬ ਦੀਆਂ ਤਸਵੀਰਾਂ ਜ਼ਰੂਰ ਦੇਖਣੀਆਂ ਚਾਹਾਂਗੇ ਕਿ ਆਨੰਦਪੁਰ ਸਾਹਿਬ ਦੇ ਵਿੱਚ ਮਹੱਲਾ ਕਲੀਨਿਕ ਜਿਹੜੇ ਖੋਲੇ ਗਏ ਨੇ ਉੱਥੇ ਕਿਹੋ ਜਿਹੀ ਚਹਿਲ ਪਹਿਲ ਆ, ਜਾਂ ਫਿਰ ਕਿੰਨੇ ਕੁ ਮਰੀਜ਼ ਇੱਥੇ ਪਹੁੰਚ ਰਹੇ ਨੇ ਹੁਣ ਤੱਕ, ਕਿਉਂਕਿ ਸਵੇਰੇ 8 ਵਜੇ ਦਾ ਜਿਹੜਾ ਸਮਾਂ ਮੁਕਰਰ ਕੀਤਾ ਗਿਆ ਇਹਨਾਂ ਮਹੱਲਾ ਕਲੀਨਿਕਾਂ ਦੇ ਖੁੱਲਣ ਦਾ? ਜੀ ਗੁਰਪ੍ਰੀਤ, ਬਿਲਕੁਲ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਮੁਹੱਲਾ ਕਲੀਨਿਕ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਦੇ ਦੌਰਾਨ ਵਾਅਦੇ ਕੀਤੇ ਸੀਗੇ ਕਿ ਲੋਕਾਂ ਨੂੰ ਘਰ ਦੇ ਲਾਗੇ ਚੰਗੀਆਂ ਸਿਹਤ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ, ਤੇ ਆਪਣਾ ਵਾਅਦਾ ਪੂਰਾ ਕਰਦੇ ਹੋਏ ਪਹਿਲੇ ਗੇੜ ਦੇ ਵਿੱਚ 75 ਮੁਹੱਲਾ ਕਲੀਨਿਕ ਜਿਹੜੇ ਆ ਪੂਰੇ ਪੰਜਾਬ 'ਚ ਖੋਲੇ ਗਏ ਹੈਗੇ ਆ, ਔਰ 3 ਮੁਹੱਲਾ ਕਲੀਨਿਕ ਜਿਹੜੇ ਆ ਸ਼ੁਰੂਆਤ ਦੇ ਵਿੱਚ ਵਿਧਾਨ ਸਭਾ ਆਨੰਦਪੁਰ ਸਾਹਿਬ ਦੇ ਵਿੱਚ, ਔਰ ਕੱਲ ਖੁਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਹਦਾ ਦੌਰਾ ਕੀਤਾ ਸੀ, ਇਹਦਾ ਉਦਘਾਟਨ ਕੀਤਾ ਸੀ, ਤੇ ਕੱਲੀ ਕੱਲੀ ਗੱਲ ਦੱਸੀ ਸੀ ਵੀ ਇੱਥੇ ਕੀ ਹੋਏਗਾ, ਕੌਣ ਕੀ ਕੰਮ ਕਰੇਗਾ। ਬਕਾਇਦਾ ਤੌਰ ਤੇ ਅਲੱਗ ਅਲੱਗ ਰੂਮ ਬਣਾਏ ਗਏ ਆ, ਫਾਰਮਾਸਿਸਟ ਦਾ ਅਲੱਗ ਰੂਮ ਬਣਾਇਆ ਗਿਆ ਹੈਗਾ, ਸੈਂਪਲ ਰੂਮ ਬਣਾਏ ਗਏ ਹੈਗਾ, ਟੈਸਟ ਵੀ ਇੱਥੇ ਜਿਹੜੇ ਨਾਲ ਦੀ ਨਾਲ ਹੋਣਗੇ, ਔਰ ਡਾਕਟਰ ਦਾ ਰੂਮ, ਔਰ ਦਵਾਈਆਂ ਜਿਹੜੀਆਂ ਇੱਥੇ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ। ਰਿਸੈਪਸ਼ਨਿਸਟ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਕਿਉਂਕਿ ਇਹਨਾਂ ਦੀ ਵੀ ਡਿਊਟੀ ਕੋਈ ਖਾਸ ਰਹਿੰਦੀ ਹੈ। ਮੈਮ, ਹਾਲੇ ਤੱਕ ਕਿੰਨੇ ਕੁ ਅੱਜ ਪਹਿਲਾ ਦਿਨ ਹੈਗਾ, ਕਿੰਨੇ ਕੁ ਮਰੀਜ਼ ਜਿਹੜੇ ਆ ਚੁੱਕੇ ਹੈਗੇ? 3-4 ਪੇਸ਼ੈਂਟ ਆ ਗਏ। 3-4 ਪੇਸ਼ੈਂਟ, ਤੇ ਤੁਹਾਡੀ ਕੀ ਡਿਊਟੀ ਹੈ ਇੱਥੇ? ਡਿਊਟੀ ਹੈ ਪੇਸ਼ੈਂਟ ਰਜਿਸਟਰ ਕਰਨਾ ਤੇ ਸੈਂਪਲ ਕਲੈਕਟ ਕਰਨਾ। ਠੀਕ ਹੈ। ਸੋ ਬਿਲਕੁਲ ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਦੱਸਿਆ ਵੀ ਜਾ ਰਿਹਾ, ਡਾਕਟਰ ਸਾਹਿਬ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਸੁਵਿਧਾਵਾਂ, ਕਿਹੜੀਆਂ ਕਿਹੜੀਆਂ ਜਿਹੜੀਆਂ ਫ੍ਰੀ ਮੈਡੀਸਨ ਜਿਹੜੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ, ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ। ਡਾਕਟਰ ਸਾਹਿਬ, ਅੱਜ ਪਹਿਲਾ ਦਿਨ ਹੈਗਾ ਤੇ ਕਿਸ ਤਰ੍ਹਾਂ ਦੀਆਂ ਮਰੀਜ਼ ਤੁਹਾਡੇ ਕੋਲ ਜ਼ਿਆਦਾਤਰ ਆ ਰਹੇ ਹੈਗੇ? ਮੇਰੇ ਕੋਲ ਹੁਣ ਤੱਕ ਮਰੀਜ਼ ਆਏ ਨੇ ਜਿਵੇਂ ਕਿ ਓਲਡ ਏਜ ਦੇ ਵਿੱਚ ਕਿ ਵੀਕਨੈਸ ਵਗੈਰਾ ਹੋ ਰਹੀ ਹੈਗੀ, ਜਿਹਨਾਂ ਨੂੰ ਕੈਲਸ਼ੀਅਮ ਦੀ ਟਾਈਪ ਕਮੀ ਹੈਗੀ, ਮਤਲਬ ਕਿ ਉਹ ਡਾਇਬਟੀ ਸਾਰੇ ਵੀ ਆਏ ਨੇ ਪੇਸ਼ੈਂਟ। ਹਾਂਜੀ, ਠੀਕ ਹੈ। ਤੇ ਅੱਜ ਪਹਿਲਾ ਦਿਨ ਹੈਗਾ, ਕੀ ਲੱਗਦਾ ਕਿ ਹੋਰ ਮਰੀਜ਼ ਵੀ ਪਹੁੰਚਣਗੇ, ਲੋਕ ਸੈਟੀਸਫਾਈ ਨੇ? ਹਾਂਜੀ ਹਾਂਜੀ, ਸੈਟੀਸਫਾਈ ਨੇ, ਬਹੁਤ ਖੁਸ਼ ਨੇ ਕਿ ਮਤਲਬ ਇਹ ਸਹੂਲਤ ਆਪਣੇ ਏਰੀਆ ਦੇ ਵਿੱਚ ਆਈ ਹੈਗੀ ਹੈ, ਕਿਉਂਕਿ ਫ੍ਰੀ ਟੈਸਟ ਵਗੈਰਾ ਹੋਣਗੇ, ਫ੍ਰੀ ਮੈਡੀਸਨ ਵਗੈਰਾ ਮਿਲਣਗੀਆਂ, ਤੇ ਕੋਈ ਕੰਸਲਟੇਸ਼ਨ ਫੀਸ ਨਹੀਂ ਹੈਗੀ, ਸਾਰਾ ਕੁਝ ਬਿਲਕੁਲ ਫ੍ਰੀ ਹੈਗਾ। ਠੀਕ ਹੈ, ਠੀਕ ਹੈ ਬਿਮਲ, ਮੁੜ ਤੋਂ ਤੁਹਾਡੇ ਕੋਲ ਜ਼ਰੂਰ ਆਉਣਾ, ਤੇ ਸਾਡੇ ਨਾਲ ਸ਼ਾਹੀ ਸ਼ਹਿਰ ਪਟਿਆਲਾ ਤੋਂ ਸਾਡੇ ਸਹਿਯੋਗੀ ਬਲਿੰਦਰ ਸਾਡੇ ਨਾਲ ਲਾਈਵ ਮੌਜੂਦ ਨੇ, ਉਹ ਜੁੜੇ ਨੇ ਸਾਡੇ ਨਾਲ ਪਟਿਆਲਾ ਤੋਂ। ਬਲਿੰਦਰ, ਪਟਿਆਲਾ ਦੀ ਤਸਵੀਰ ਦੇਖਣਾ ਚਾਹਾਂ ਕਿਉਂਕਿ ਵੱਖੋ ਵੱਖ ਪੂਰੇ ਸੂਬੇ ਭਰ ਦੇ ਵਿੱਚ ਤਸਵੀਰਾਂ ਲਗਾਤਾਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਦੇ ਹੋਏ ਕਰ ਰਹੇ ਨੇ। ਰਿਐਲਿਟੀ ਚੈੱਕ ਮੁਹੱਲਾ ਕਲੀਨਿਕਾਂ ਦਾ ਕਿ ਕਿੰਨੀ ਕੁ ਚਹਿਲ ਪਹਿਲ ਹੈ ਤੇ ਸ਼ੁਰੂਆਤ ਹੋ ਚੁੱਕੀ ਹੈ, ਤੇ ਲੋਕਾਂ ਦਾ ਇਸ ਬਾਬਤ ਕੀ ਕਹਿਣਾ? ਗੁਰਪ੍ਰੀਤ, ਦੱਸ ਦਈਏ ਕਿ ਜ਼ਿਲ੍ਹਾ ਪਟਿਆਲਾ ਦੇ ਵਿੱਚ 5 ਮੁਹੱਲੇ ਮਰੀਜ਼ਾਂ ਦੀ ਪਹਿਲਾਂ ਸਭ ਤੋਂ ਪਹਿਲਾਂ ਤਸਵੀਰ ਦਿਖਾਉਣਾ ਚਾਹੁੰਗਾ ਕਿ ਦੇਖ ਸਕਦੇ ਹੋ ਕਿ ਇਹ ਮਰੀਜ਼ ਸਵੇਰ ਸਵੇਰ ਦੇ 8:30 ਦੇ ਆ ਗਏ ਨੇ, ਬਜ਼ੁਰਗ ਜ਼ਿਆਦਾ ਜਿਹੜੇ ਹੈਗੇ ਇੱਥੇ ਮਰੀਜ਼ ਪਹੁੰਚ ਰਹੇ ਨੇ। ਤਸਵੀਰ ਇੱਕ ਗੁਰਪ੍ਰੀਤ ਦਿਖਾਉਣਾ ਚਾਹੁੰਗਾ ਕਿ ਚੰਗੀ ਤਸਵੀਰ ਆ, ਕਿਉਂਕਿ ਜਿਹੜੇ ਲੋਕ ਆਸ ਪਾਸ ਦੇ ਲੋਕ ਸੀਗੇ ਉਹ ਦੂਰ ਦੁਰਾਡੇ ਜਾ ਕੇ ਆਪਣਾ ਇਲਾਜ ਕਰਵਾਉਂਦੇ ਸੀ, ਲੇਕਿਨ ਹੁਣ ਜਿਹੜੇ ਮਰੀਜ਼ ਇੱਥੇ ਖੁਸ਼ ਨਜ਼ਰ ਆ ਰਹੇ ਨੇ ਵੀ ਕਿਉਂਕਿ ਮੁਹੱਲਾ ਕਲੀਨਿਕ ਤੋਂ ਬਾਅਦ ਜਿਹੜੇ ਹੈਗੇ ਆ ਇੱਥੇ ਇਲਾਜ ਕਰਵਾ ਸਕਦੇ, ਚੈੱਕ ਕਰ ਸਕਦੇ। ਗੁਰਪ੍ਰੀਤ, ਇੱਕ ਹੋਰ ਮੈਂ ਤੁਹਾਨੂੰ ਇੱਕ ਅਹਿਮ ਜਾਣਕਾਰੀ ਦੇ ਪਾਊਂਗਾ ਕਿ ਇਹ ਜਿਹੜਾ ਛੋਟਾ ਜਿਹਾ ਹੈਗਾ ਲੈਪਟੋਪ ਹੈ, ਇਸਦੇ ਉੱਪਰ ਜਿਹੜਾ ਸਾਰਾ ਡਾਟਾ ਜਿਹੜਾ ਹੈਗਾ ਰੱਖਿਆ ਜਾਂਦਾ, ਜਿੰਨੇ ਮਰੀਜ਼ ਆਉਂਦੇ ਆ ਉਹਨਾਂ ਦਾ ਨਾਮ, ਉਹਨਾਂ ਦੀ ਏਜ, ਤੇ ਇਹ ਜਿਹੜਾ ਡਾਟਾ ਜਿਹੜਾ ਹੈਗਾ ਜਿਨ੍ਹਾਂ ਦੇ ਮੁਹੱਲਾ ਕਲੀਨਿਕ ਦੇ ਹੈਡ ਹੈ ਉਹਨਾਂ ਕੋਲ ਜਾਂਦਾ। ਦੇਖ ਸਕਦੇ ਹੋ ਕਿ ਟੂਡੇ ਇਹ 16 ਜਿਹੜੇ ਹੈਗੇ ਆ ਮਰੀਜ਼ ਆ ਚੁੱਕੇ ਨੇ, 5 ਜਿਹੜੇ ਗ੍ਰੀਨ ਹੈਗੇ ਉਹ ਚੈੱਕ ਜਿਹੜੇ ਚੈੱਕ ਕਰ ਚੁੱਕੇ ਨੇ। ਸੋ ਕਿਤੇ ਕੋਈ ਕਾਗਜ਼ ਨੀ, ਕੋਈ ਪੈਨਸ਼ਨ ਨੀ, ਜੋ ਵੀ ਮਰੀਜ਼ ਆਉਂਦਾ ਉਹਦਾ ਡਾਟਾ ਕੰਪਿਊਟਰ 'ਚ ਜਿਹੜਾ ਹੈਗਾ ਫਿੱਟ ਹੋ ਜਾਂਦਾ ਹੈ, ਤਾਂ ਤੁਸੀਂ ਉਦੋਂ ਕਦੇ ਵੀ ਤੁਸੀਂ ਉਸਦਾ ਡਾਟਾ ਦੇਖ ਸਕਦੇ ਹੋ। ਤਾਂ ਇੱਕ ਹੋਰ ਗੁਰਪ੍ਰੀਤ ਮੈਂ ਦਿਖਾਉਣਾ ਚਾਹੁੰਗਾ ਤਸਵੀਰ, ਫਾਰਮਾਸਿਸਟ ਅਲੱਗ ਜਿਹੜਾ ਹੈਗਾ ਬੈਠੇ ਨੇ ਫਾਰਮੇਸੀ, ਤਾਂ ਦੂਜੇ ਪਾਸੇ ਜਿਹੜਾ ਸੈਂਪਲ ਰੂਮ ਦਿਖਾਇਆ ਗਿਆ ਬਹੁਤ ਵਧੀਆ ਜਿਹੜਾ ਹੈਗਾ ਅੰਦਰਲਾ ਸਟਰਕਚਰ ਹੈ ਉਹ ਤਿਆਰ ਕੀਤਾ ਗਿਆ, ਮਰੀਜ਼ ਵੀ ਜਿਹੜੇ ਹੈਗੇ ਆ ਆਉਣੇ ਸ਼ੁਰੂ ਹੋ ਚੁੱਕੇ ਆ। ਸੋ ਸਰਕਾਰ ਦੀ ਜੋ ਪਹਿਲ ਸੀ ਉਹ ਇੱਕ ਚੰਗੀ ਜਿਹੜੀ ਹੈਗੀ ਆ।
ठीक है ठीक है बलिंदर, समय की नज़ाकत करके तुहाडे तों माफ़ी चाहवांगे ते तुसीं इन्हां नाल गलबात जरूर जारी रखो। सो तुहाडा सब का धन्यवाद, पर तुहाडा भी धन्यवाद विमल, तुहाडा भी धन्यवाद बलिंदर, तुहाडा भी धन्यवाद ते अनमोल सिंगलाटी, तुहाडा भी बहुत बहुत धन्यवाद तमाम जानकारी दी सांझ पाउण दे लई।